ਸੋ ਫਰੈਂਡਸ, ਆ ਆਪਣੇ ਇੰਗਰੀਡੀਐਂਟਸ ਨੇ ਓਟਸ ਬਣਾਉਣ ਦੇ ਵਿੱਚ ਜਿਹੜਾ ਇਹ ਕੰਮ ਆਉਣਾ ਵਾ। ਆ ਹੈਗਾ ਦੇਸੀ ਘਿਓ 2 ਚਮਚ, ਮਟਰ, ਕਾਲੀ ਮਿਰਚ, ਜੀਰਾ, ਬੀਨਸ ਜਿਹਨੂੰ ਆਪਾਂ ਪੰਜਾਬੀ 'ਚ ਫੱਲੀਆਂ ਕਹਿ ਦਿੰਦੇ ਆ, ਨਮਕ, ਸਵੀਟ ਕੌਰਨਸ, ਥੋੜਾ ਟਮਾਟਰ, ਅਨੀਅਨ, ਪਿਆਜ਼, ਇਹ ਹੈਗੀ ਗ੍ਰੀਨ ਚਿੱਲੀ ਥੋੜੀ ਜਿਹੀ ਟੇਸਟ ਅਨੁਸਾਰ ਬਸ, ਮਤਲਬ, ਤੇ ਇਹ ਹੈਗੀ ਗਿੰਗਰ ਗਾਰਲਿਕ, ਤੇ ਆਪਣੀ ਓਟਸ ਕੁਇਕਰ ਓਟਸ ਯੂਜ਼ ਕਰਦਾ ਮੈਂ। ਚਲੋ ਸਟਾਰਟ ਕਰਦੇ ਹਾਂ। ਆਪਾਂ ਨੂੰ ਇੱਕ ਚਾਹੀਦਾ ਨੌਨ ਸਟਿਕੀ ਪੈਨ। ਵੈਸੇ ਨੌਨ ਸਟਿਕੀ ਨਾ ਵੀ ਹੋਵੇ ਕੋਈ ਨਹੀਂ, ਕਿਉਂਕਿ ਤੇਲ ਤਾਂ ਦੇਖੋ ਪਾਣਾ ਹੀ ਆ, ਠੀਕ ਆ। ਤੇ ਆਪਣਾ ਆ ਗਿਆ ਦੇਸੀ ਘਿਓ 2 ਚਮਚ ਹੀ ਮੈਂ ਲਿੱਤੇ ਆ, ਜ਼ਿਆਦਾ ਨਹੀਂ। ਤੇ ਆਪਾਂ ਮੈਲਟ ਕਰ ਲੈਂਦੇ ਆ, ਠੀਕ ਹੈ। ਜਦੋਂ ਇਹ ਚੰਗੀ ਤਰ੍ਹਾਂ ਮੈਲਟ ਹੋ ਜਾਊਗਾ ਮੈਂ ਦਿਖਾਉਣਾ ਤੁਹਾਨੂੰ। ਥੋੜਾ ਜਿਹਾ ਇਹਨੂੰ ਗਰਮ ਹੋ ਲੈਣ ਦਿਓ ਤੇ ਆਪਾਂ ਵਿੱਚ ਪਾਵਾਂਗੇ ਸਵਾਦ ਅਨੁਸਾਰ ਜੀਰਾ। ਜੀਰਾ ਲਾਲ ਕਰਨਾ ਪਹਿਲੇ ਬਹੁਤ ਜ਼ਰੂਰੀ ਹੈ, ਨਹੀਂ ਕੱਚਾ ਰਹਿ ਗਿਆ ਤਾਂ ਮੂੰਹ ਦੇ ਵਿੱਚ ਬੜਾ ਗੰਦਾ ਟੇਸਟ ਆਉਂਦਾ ਯਾਰ। ਲਾਲ ਕਰਨਾ ਬਹੁਤ ਜ਼ਰੂਰੀ ਹੈ। ਮੇਰੇ ਕੋਲ ਅੱਜ ਕੋਈ ਕੈਮਰਾ ਫੜਨ ਵਾਲਾ ਨਹੀਂ ਹੈਗਾ ਤੇ ਮੈਂ ਆਪ ਹੀ ਫਿਰ ਨਾਲ ਕੈਮਰਾ ਵੀ। ਦੇਖੋ ਆਪਣਾ ਜੀਰਾ ਤਿਆਰ ਹੋ ਰਿਹਾ ਵਾ। ਜ਼ਿਆਦਾ ਟਾਈਮ ਨਹੀਂ ਲੱਗਦਾ ਰੈਡ ਹੋਣ 'ਚ, ਜਲਦੀ ਹੋ ਜਾਂਦਾ ਹੈ। ਥੋੜਾ ਥੋੜਾ, ਮਤਲਬ ਜ਼ਿਆਦਾ ਬਰਾਊਨ ਵੀ ਨਹੀਂ ਕਰਨਾ, ਬਸ ਰੈਡਿਸ਼ ਜਿਹਾ ਕਰ ਲੈਣਾ ਵਾ। ਦੇਖੋ ਆਪਣਾ ਜੀਰਾ ਲਾਲ ਹੋ ਗਿਆ ਵਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗਿੰਗਰ ਗਾਰਲਿਕ। ਟੇਸਟ ਅਨੁਸਾਰ ਪਾਇਓ ਪਲੀਜ਼, ਮੈਂ ਫਿਰ ਕਹਿ ਰਿਹਾ। ਗਿੰਗਰ ਗਾਰਲਿਕ ਟੇਸਟ ਅਨੁਸਾਰ। ਤੁਸੀਂ ਚਾਹੋ ਤਾਂ ਇਹਨਾਂ ਨੂੰ ਚੌਪ ਕਰਕੇ ਵੀ ਪਾ ਸਕਦੇ ਹੋ, ਉਹ ਵੀ ਬੈਸਟ ਹੈ। ਆਪਾਂ ਹੁਣ ਇਹਦੇ ਵਿੱਚ ਐਡ ਕਰਾਂਗੇ ਗ੍ਰੀਨ ਚਿੱਲੀ। ਫਲੇਮ ਥੋੜੀ ਘੱਟ ਕਰ ਲੈਂਦੇ ਹਾਂ। ਆਪਾਂ ਐਡ ਕਰਾਂਗੇ ਅਨੀਅਨ। अनियन भी लाल करने बहुत जरूरी है। ब्राउन ब्राउन अनियन जब
तक गन्ने ब्राउन नहीं होंगे उस तक इन्हों छड्ड दो फ्लेम थोड़ी घट करके। ध्यान रखो कुछ भी कच्चा ना रहो, टेस्ट बढ़िया नहीं आता। दो तो 3 मिनट के विच प्याज भी अपने लाल हो जाने हैं ब्राउन। सड़ना जान प्याज देखो हम अपने प्याज भी बढ़िया लाल हो गई है। आप ऐड कर सकते हैं टमाटो। टमाटो के नाल ही फ्रेंड्स ऐड कर मटर भी, क्योंकि मटर भी कच्चे रह जाते हैं। अपने प्याज सब कुछ प्रॉपर मटर वाले कच्चे आ चंगी तरह पकाने आपां कि मटर भी बढ़िया तरीके नाल ना पक जाण। ते नाल चलाते रहो। ਆਪਾਂ ਹੁਣ ਐਡ ਕਰਾਂਗੇ ब्लैक पेपर काली मिर्च टेस्ट अनुसार 1 टेबलस्पून बहुत है। नमक आप भी स्वाद अनुसार ही ऐड करांगे फ्रेंड्स। मैं पाऊँगा 2 टेबलस्पून। बड़ी घैंट स्मैल आ रही है। हम आप पावे पानी थोड़ा ध्यान ना पाए, छिट्टे बहुत पैंदे होंगे। पा के ਜਿਹੜੀਆਂ ਬਾਕੀ ਵੈਜੀਜ਼ ਰਹਿ ਗਈਆਂ ਤੁਸੀਂ ਐਡ ਕਰ ਸਕਦੇ ਹੋ। ਮੈਂ ਹੁਣ ਪਾ ਰਿਹਾ ਹਾਂ ਬੀਨਸ ਤੇ ਮੈਂ ਕੈਪਸਿਕਮ ਮੈਨੂੰ ਐਕਚੁਅਲੀ ਟੇਸਟੀ ਨਹੀਂ ਲੱਗਦੀ। ਅਗਰ ਤੁਸੀਂ ਚਾਹੋ ਤਾਂ ਇਹ 'ਚ ਕੈਪਸਿਕਮ ਵੀ ਐਡ ਕਰ ਸਕਦੇ ਹੋ। स्वीट कॉर्नस एक्चुअली मेरे फेवरेट है। मैं ज़्यादा पाना, हेल्थी भी बहुत है, काफ़ी फाइबर है। हुण वन लास्ट थिंग
ਓਟਸ। ਤੋ ਦੇਖੋ ਸਿਰਫ 1 ਮਿੰਟ ਹੀ ਹੋਇਆ ਹਾਲੇ, ਤੇ ਹੁਣ ਮੈਂ ਇਹਦੇ ਵਿੱਚ ਐਡ ਕਰੂੰਗਾ ਓਟਸ। ਦੇਖੋ ਪੂਰਾ 1 ਬਾਉਲ ਵਿੱਚ ਐਡ ਕਰ ਰਹੇ ਹਾਂ। ਪਾਣੀ ਮੈਂ ਸਿਰਫ 1 ਗਲਾਸ ਪਾਇਆ ਸੀਗਾ, ਦੇਖਦੇ ਹਾਂ ਅਗਰ ਲੋੜ ਪਊਗੀ ਤਾਂ ਥੋੜਾ ਹੋਰ ਆਪਾਂ ਪਾਣੀ ਐਡ ਕਰ ਸਕਦੇ ਹਾਂ ਇਹ 'ਚ। ਇਹ ਬਹੁਤ ਹੈਲਥੀ ਮੀਲ ਆ, ਮੈਂ ਤੁਹਾਨੂੰ ਦੱਸ ਰਿਹਾ ਕਿ ਟੇਸਟ ਕਰੋਗੇ ਨਾਲੇ ਟੇਸਟੀ ਦੀ ਟੇਸਟੀ, ਹੈਲਥੀ ਦੀ ਹੈਲਥੀ, ਮਜ਼ਾ ਆ ਜਾਊਗਾ ਕਰਕੇ ਤੁਹਾਨੂੰ। ਪਾਣੀ ਪਹਿਲੇ ਜ਼ਿਆਦਾ ਐਡ ਨਾ ਕਰਿਓ, 1 ਗਲਾਸ ਬਹੁਤ ਆ, ਤੇ ਦੇਖ ਲਿਓ ਫਿਰ ਲੋੜ ਪਵੇ ਫੇਰ ਹੀ ਐਡ ਕਰਨਾ ਪਾਣੀ ਹੋਰ, ਅਦਰਵਾਈਜ਼ ਨਾ ਕਰਿਓ। ਤੇ ਆਪਣੇ ਓਟਸ ਹੋ ਗਏ ਆ ਰੈਡੀ, ਚੈੱਕ ਕਰੋ, ਬੜੇ ਟੇਸਟੀ ਲੱਗ ਰਹੇ ਆ ਮੈਨੂੰ, ਮੈਂ ਸਾਰੇ ਖਾ ਜਾਣੇ ਹੁਣੇ। ਤੇ ਬਸ ਕੋਈ ਖਾਸ ਟਾਈਮ ਨਹੀਂ ਲੱਗਿਆ, ਉਸ ਤੋਂ ਬਾਅਦ 2 ਮਿੰਟ ਦੇ ਵਿੱਚ ਓਟਸ ਆਪਣੇ ਰੈਡੀ ਹੋ ਗਏ ਆ, ਤੇ ਤੁਸੀਂ ਹੁਣ ਇਹਨਾਂ ਨੂੰ ਸਰਵ ਕਰ ਸਕਦੇ ਹੋ। ਥੈਂਕ ਯੂ। ਤੇ ਅਗਰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਦਬਾ ਦਿਓ। ਥੈਂਕ ਯੂ।